हमारा इक्विपमेंट बहुत सादा है, बस एक DSLR कैमरा और एक ट्राइपॉड, जिसको सीधा करते करते अक्सर सीन हाथ से निकल जाता है। हम आमतौर पर लोगों को कैमरे के सामने एक्ट करने का नहीं कहते, बस जो हो रहा होता है उसे ही रिकॉर्ड करने की कोशिश करते हैं। रिकॉर्डिंग के लिए जो बुनियादी तैयारी चाहिए होती है, हमारे पास अक्सर उसका भी वक्त नहीं होता। खालिद का दिन बहुत जल्दी शुरू हो जाता है। वो सुबह सूरज निकलने से भी पहले जागता है। उसकी दूसरी गाय ने भी बच्ची दी है और यूं उसके पास पहले की तरह फिर 7 मवेशी हो गए हैं। उसकी चारे की ज़रूरत बढ़ती जा रही है और अब उसे मेहनत भी ज़्यादा करनी पड़ेगी। खालिद ने अब दूध एक कंपनी को बेचना शुरू कर दिया है, जिससे उसे रोज़ाना कैश आमदन होती है। ज़मींदारी में रोज़ाना की बुनियाद पर कैश बस दूध बेचकर ही मिलता है। फसलों के नफ़ा नुकसान का हिसाब किताब तो जाहिर है महीनों बाद उनकी कटाई पर ही होता है। दुध माशाल्लाह घर रख रुक के वैड़ा नूं पा पू के 13-14 किलो हो जाता। रेट जी रेट दुध का कोई नहीं लाउंदे, रेट तो ਇੱਥੇ ਤੇ ਇਹੀ ਆ, ਫੈਟ ਦੇ ਹਿਸਾਬ ਨਾਲ ਲੈਂਦੇ ਆ ਤੇ ਕਦੀ ਜਿੰਨੀ ਫੈਟ ਨਿਕਲੇ ਉਸ ਹਿਸਾਬ ਨਾਲ ਪੈਸੇ ਦਿੰਦੇ ਆ। 40-45 ਰੁਪਏ ਇੱਥੇ ਸਾਰਾ ਦੁੱਧ ਦਾ ਰੇਟ। ਇੱਥੇ ਤਾਂ ਪਾਣੀ ਦੇ ਭਾਅ ਲੈਣ ਡੈ। ਫੈਟ ਕੋਈ ਚੁੱਕਦੇ ਆ, ਕੋਈ ਉਹਨਾਂ ਦੇ ਕੋਈ ਹੁੰਦੀ ਫੈਟ ਦਾ ਕੋਈ ਹਿਸਾਬ ਸੂਬੇ ਕੰਪਨੀ ਵਾਲਿਆਂ ਦਾ, ਤੇ ਉਹਦੇ ਹਿਸਾਬ ਦੇ ਨਾਲ ਕੋਈ ਫੈਟ ਚੁੱਕਦੇ। ਸਾਨੂੰ ਤਾਂ ਜ਼ਿਮੀਂਦਾਰ ਜਟਕਿਆਂ ਨੂੰ ਪਤਾ ਹੀ ਨਹੀਂ ਵੀ ਫੈਟ ਕਿੰਨੀ ਆ ਕਿੰਨੀ ਨਹੀਂ। ਉਹ ਆਪੇ ਹੀ ਹਿਸਾਬ ਲਾ ਲੈਂਦੇ, ਆਪੇ ਹੀ ਝਾੜੀ ਜੀ ਆ ਫੈਟ ਥੋੜੀ ਆ, ਝਾੜੀ ਆ ਠੀਕ ਆ, ਉਹ ਬਾ ਇਦਾਂ ਹੀ ਦੱਸ ਦਿੰਦੇ ਆ। बेदार बख्त ने अपने आलू खेत पर ही एक व्यापारी को बेच दिए हैं। ਜਿਹੜਾ ਹੈ ਨਾ ਮਿਡਲਮੈਨ ਨੂੰ ਵੇਚਿਆ ਤੁਸੀਂ? ਹਾਂਜੀ ਮਿਡਲਮੈਨ। ਤੇ ਡਾਇਰੈਕਟ ਨਹੀਂ ਗਏ ਤੁਸੀਂ ਮੰਡੀ ਵਗੈਰਾ? ਨਹੀਂ ਡਾਇਰੈਕਟ ਨਹੀਂ ਗਏ। ਕਿਉਂ? ਉਹ ਉੱਥੇ ਹੀ ਹੈ ਜੀ, ਖਰਚਾ ਵਗੈਰਾ ਉੱਤੇ ਆ ਜਾਂਦਾ ਕਾਫੀ। ਬੈਗ ਪਹਿਲੇ ਬੋਰੀਆਂ ਲੈ ਕੇ ਆਣੀਆਂ, ਫਿਰ ਲੇਬਰ ਕਾਸਟ, ਫਿਰ ਟਰਾਂਸਪੋਰਟ, ਫਿਰ ਉੱਥੇ ਜਾ ਕੇ ਉਮੀਦ ਨਹੀਂ ਪਤਾ ਨਹੀਂ ਕੀ ਮੰਡੀ ਤੋਂ ਮਤਲਬ ਜੋ ਵੀ ਰੇਟ ਹੋਇਆ ਇੱਥੇ ਆਪਣੀ ਮਰਜ਼ੀ ਨਾਲ ਸੇਲ ਕਰਨਾ, ਉੱਥੇ ਉਹਨਾਂ ਦੀ ਮਰਜ਼ੀ ਨਾਲ ਸੇਲ ਕਰਨਾ। ਤੇ ਕੀ ਰੇਟ ਮਿਲਿਆ ਬੇਦਾਰ ਤੁਹਾਨੂੰ ਆਲੂ ਦਾ? 190 ਰੁਪਏ ਮਣ। ਕਿਲੋ ਕਿੰਨੇ ਦਾ ਹੋ ਗਿਆ ਤਕਰੀਬਨ? ਤਕਰੀਬਨ ਵਿੱਚੋਂ ਲੇਬਰ ਕਾਸਟ ਕੱਢ ਕੇ 4.5 ਰੁਪਏ ਕਿਲੋ। ਲੇਕਿਨ ਮੰਡੀ ਥੋੜੀ ਬਿਹਤਰ ਹੋ ਗਈ ਹੈ, ਤੁਸੀਂ ਥੋੜਾ ਜਲਦੀ ਵੇਚਤਾ? ਹਾਂਜੀ, ਥੋੜਾ ਜਿਹਾ ਇੰਤਜ਼ਾਰ ਕਰ ਲੈਂਦੇ ਤੇ ਬਿਹਤਰ ਮਿਲ ਜਾਂਦਾ। ਨਹੀਂ ਉਹਦਾ ਸਟੋਰ ਦੇ ਵਿੱਚ ਸਟੋਰੇਜ ਵੀ ਕੀਤਾ। ਅੱਛਾ, 400 ਬੈਗ ਸਟੋਰੇਜ ਕਰਤਾ ਹਾਂ, ਤੇ ਤਕਰੀਬਨ 500 ਬੈਗ ਸੇਲ ਕਰ ਦੇਣਾ। ਕੀ ਕੁਝ ਹੋ ਗਿਆ ਗੁਜ਼ਾਰਾ? ਹਾਂਜੀ ਹੋ ਗਿਆ ਜੀ। ਅੱਛਾ, ਕਿਸ ਤਰ੍ਹਾਂ ਗੁਜ਼ਾਰਾ ਹੋ ਗਿਆ? ਗੁਜ਼ਾਰਾ ਖਰਚਾ ਆਪਣਾ ਵਾਪਸ ਆ ਗਿਆ ਬਸ। ਅੱਛਾ, ਹਾਂਜੀ। ਤੇ ਮੱਕੀ ਲਈ ਜਿਹੜੀ ਇਨਵੈਸਟਮੈਂਟ ਚਾਹੀਦੀ ਸੀ ਉਹ ਤਾਂ ਜੀ ਕੋਲੋਂ ਹੀ ਕੀਤੀ, ਉਹ ਉਧਾਰ ਹੀ ਕੀਤੀ ਸਾਰੀ। ਅੱਛਾ, ਤੇ ਇਹ ਵਾਪਸ ਆ ਗਈ ਜਿਹੜੀ ਕੀਤੀ ਸੀ? ਜੀ ਇਹ ਤਕਰੀਬਨ ਥੋੜੇ ਬਹੁਤ ਹੋਇਆ ਨੁਕਸਾਨ 'ਚ ਹੀ। ਤੇ 4 ਦਿਨ ਥੋੜਾ ਜਿਹਾ ਹਟ ਕੇ ਸੇਲ ਕਰਦੇ ਸ਼ਾਇਦ ਕੋਈ ਹੋਰ ਬਿਹਤਰ ਹੋ ਜਾਂਦਾ। ਹੁਣ ਵੀ ਰੇਟ ਕੁਝ ਬਿਹਤਰ। बहुत छोटे आलू बीज का काम देते हैं। किसान उन्हें अगली बिजाई तक महफूज रखने के लिए कोल्ड स्टोर में रखवा देते हैं। ਤੇ ਅਗਲੀ ਵਾਰੀ ਲਾਓਗੇ ਆਲੂ? ਲਾਵਾਂਗੇ ਜੀ, ਇਹ ਬੀ ਲੈਣਾ ਨਹੀਂ ਕਿਸੇ ਨੇ, ਲਾਉਣੇ ਪੈਣੇ ਸਾਨੂੰ। ਅੱਛਾ, ਤੇ ਇਹ ਵੀ ਜਾਏਗਾ ਸਟੋਰ ਦੇ ਵਿੱਚ? ਹਾਂਜੀ ਸਟੋਰ, ਜੇ ਤਾਂ ਸੇਲ ਹੋ ਗਿਆ ਤਾਂ ਫੇਰ ਨਹੀਂ ਲਾਵਾਂਗੇ, ਨਾ ਸੇਲ ਹੋਇਆ ਫਿਰ ਲਾਵਾਂਗੇ। ਅੱਛਾ, ਤੁਹਾਡੀ ਕੋਸ਼ਿਸ਼ ਹੈ ਕਿ ਇਹ ਵੀ ਸੇਲ ਹੋ ਜਾਏ ਬੀ? ਹੋ ਜਾਵੇ। ਅੱਛਾ, ਤੇ ਅਗਰ ਬੀ ਵੀ ਸੇਲ ਹੋ ਗਿਆ ਤੇ ਫਿਰ ਨਹੀਂ ਨਾ ਗਾ ਨਹੀਂ ਨਾ ਲੈਂਦੇ। ਆਲੂ ਨਹੀਂ ਲਾਣਾ? ਨਹੀਂ, ਤੋਬਾ ਕਰ ਲਈ ਹੈ। ਤੋਬਾ ਕਰ। ਅੱਛਾ, 12-11 की तकरीबन तमाम आबादी का ताल्लुक गुज्जर बरादरी से है और ये सब मशरकी पंजाब के मुख्तलिफ देहातों से हिजरत करके यहाँ आबाद हुए थे। कुछ तो 1914 में आ गए थे जब ये चक आबाद हुआ था और बाकी 1947 में आ गए। लेकिन 100 साल गुजरने के बाद अब भी उनकी पहचान वही देहात हैं जहाँ से वो हिजरत करके आए थे। ਜਿਹੜੀ ਬਰਾਦਰੀ ਦੇ ਅੰਦਰ ਵੰਡੇ ਹੋਇਆ ਹੈ ਕਿ ਕੌਣ ਕਿਹੜੇ ਇਲਾਕੇ ਤੋਂ ਆਇਆ? ਹਾਂਜੀ, ਕੌਣ ਕਿਹੜੇ ਚੱਕ ਤੋਂ ਆਇਆ? ਅੱਛਾ, ਕਿਹੜੇ ਚੱਕ ਤੋਂ ਆਇਆ? ਕਿਹੜੇ ਚੱਕ ਹੈ ਟੋਟਲ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਆ। ਅੱਛਾ, ਕਿਹੜੇ ਕਿਹੜੇ ਪਿੰਡ ਦੇ ਉਧਰ ਦੇ ਲੋਕ ਨੇ
ਜਿਹੜੇ ਹੁਸ਼ਿਆਰਪੁਰ ਤੋਂ ਆਏ ਨੇ? ਇੱਥੇ ਹੁਸ਼ਿਆਰਪੁਰ ਤੋਂ ਜੀ ਮੈਂ ਚੇਚੀਆਂ ਵਾਲੇ, ਗੰਦੂਵਾਲ, ਮਹਿਤਾਪੁਰੀ ਤੇ ਦਲੇਰਪੁਰ ਤੋਂ ਆ, ਬਾਕੀ ਕੰਡੀ ਦੇ ਲੋਕ ਦਾ। ਅੱਛਾ, ਹਾਂਜੀ, ਮਤਲਬ ਹੁਸ਼ਿਆਰਪੁਰ ਦੇ ਇੱਕ ਪਿੰਡ ਤੋਂ ਜਿਹੜੇ ਲੋਕੀ ਆਏ ਨੇ ਉਹ ਇੱਕੋ ਪਾਰਟੀ ਨੂੰ ਵੋਟ ਪਾਣਗੇ? ਪਾਰਟੀ ਨੂੰ ਨਹੀਂ ਪਾਉਣਗੇ, ਦਿਹਾਤੀ ਏਰੀਆ ਤਕਰੀਬਨ ਜਿਹੜਾ ਨਾ ਲੋਕਲ ਇਲੈਕਸ਼ਨ ਲੋਕਲ ਪਾਰਟੀ ਦਾ, ਉਹ 'ਚ ਤਕਰੀਬਨ ਆਪਣੀ ਬਰਾਜ ਦੇ ਬੰਦੇ ਨੂੰ ਜ਼ਿਆਦਾ ਵੋਟ ਪਾਉਂਦੇ ਆ। ਅੱਛਾ, ਯਾਨੀ ਉਹ ਦੇਖਣਗੇ ਕਿ ਉਹਨਾਂ ਦਾ ਹੀ ਬੰਦਾ ਹੋਵੇ। ਉਹਨਾਂ ਦਾ ਹੀ ਬੰਦਾ ਹੀ ਹੋਗਾ। ਅੱਛਾ, ਲੇਕਿਨ ਜਦੋਂ ਕੌਮੀ ਸੂਬਾਈ ਦਾ ਹੋਏਗਾ ਫਿਰ ਇਹ ਚੀਜ਼ ਖਤਮ ਹੋ ਜਾਂਦੀ ਜੀ। ਲੇਕਿਨ ਫਿਰ ਚੇਚੀਆਂ ਵਾਲੇ ਸਾਰੇ ਇੱਕੋ ਪਾਰਟੀ ਨੂੰ ਵੋਟ ਪਾਉਂਦੇ ਨੇ, ਉਹਨਾਂ ਵਿੱਚ ਵੀ ਵੰਡ? ਨਹੀਂ, ਫਿਰ ਤਾਂ ਮੁਖਤਲਿਫ ਹਰ ਬੰਦੇ ਆਪਣਾ ਤਲਕ। ਹਾਂ, ਸਹੀ ਹੈ। ਹਾਂਜੀ, ਫਿਰ ਪਾਰਟੀ ਦੇ ਮੁਤਾਬਕ ਹੋ ਜਾਂਦਾ? ਹਾਂਜੀ, ਫਿਰ ਪਾਰਟੀ ਦੇ ਮੁਤਾਬਕ ਹੋਣਾ, ਫਿਰ ਕੋਈ ਨਹੀਂ ਉਹਦੇ ਕੋਲ ਆਪਣਾ ਬੰਦਾ ਜਾਂ ਨਹੀਂ, ਫਿਰ ਪਾਰਟੀ ਨੂੰ ਜਿੱਥੇ ਕਿਸੇ ਦਾ ਤਲਕ ਆ, ਜਿਸ ਪਾਰਟੀ ਨਾਲ ਲਗਾਓ ਉਧਰ ਲੋਕ ਤਕਸੀਮ ਹੋ ਜਾਂਦੇ। भारत में आम इलेक्शन नज़दीक हैं और हमारे ताल्लुकात मामूल से ज़्यादा ही टेंस चल रहे हैं। अभी हम गांव का अगला विज़िट प्लान ही कर रहे थे कि जब्बार की फुप्पो ने वापसी का फ़ैसला कर लिया। कंपनियां दूध की कीमत एक कॉम्प्लेक्स फार्मूले से तय करती हैं। पहले दूध की लैक्टोमीटर पर रीडिंग और टेम्परेचर नोट करके LR वैल्यू को कैलकुलेट किया जाता है। फिर गर्बर मशीन के ज़रिए ये मालूम किया जाता है कि दूध में फ़ैट या देसी घी की मिकदार कितनी है। इसके बाद असल LR और फैट परसेंटेज को इस फार्मूले में डालकर टोटल सॉलिड की मिकदार मालूम की जाती है। इस कॉम्प्लेक्सिटी और किसानों की सादगी के दरमियान मिडलमैनों का एक पूरा तबका अपनी रोज़ी पैदा करता है। आजकल कंपनियों ने 13 टोटल सॉलिड्स वाले दूध की कीमत ख़रीद 45 रुपये फ़ी लीटर मुकर्रर की हुई है। इतने सॉलिड सिर्फ उस जानवर के दूध में होते हैं जो बहुत सेहतमंद हो और उन्हें खुराक भी अच्छी मुयस्सर हो। अगर दूध में सॉलिड कम हो तो कंपनी उसी तनासुब से कीमत कम कर देती है। खालिद के 14 लीटर दूध में अगर सॉलिड 12 हों तो उसको 41.5 रुपये फ़ी लीटर मिलेगा और अगर सॉलिड 11 निकले तो 38 रुपये। गांव में ये सरकारी स्कूल 1924 से कायम है। 95 साल पुराने इस स्कूल में चंद कमरों पर मुश्तमिल 2 ब्लॉक हैं। काफ़ी खुले ग्राउंड हैं। स्कूल का एक गेट भी है, हाँ बस बाउंड्री वॉल नहीं है। मोहम्मद आफ्ताब 12-11 के हैं और उन्हें हेडमास्टर मुकर्रर हुए अभी चंद माह ही हुए हैं। उन्होंने बताया कि 4 दीवारी ना होना स्कूल का एक बड़ा मसला है। गेट ਦੇ ਨਾਲ ਜਿਹੜੀ ਇਹ ਦੀਵਾਰ ਜਿੱਤੇ ਪੱਕੀ ਕਿੱਟੇ ਲੱਗੀਆਂ। गेट सरकार ने बना के देता ਹਾਂਜੀ ਇਹ ਸਰਕਾਰ ਦਾ ਜੀ। तो बगैर दीवार के गेट बनाता है। ਹਾਂ ਹਾਂਜੀ ਦੇਖੋ ਔਰ ਪਰਲੀ ਦੀਵਾਰ ਹਸਪਤਾਲ ਦੀ ਆ। ਜਿਹੜੀ ਪਰਲੀ ਦੀਵਾਰ ਹੈ ਨਾ ਉਹ ਸਾਡੀ ਨਹੀਂ ਹੈਗੀ, ਉਹ ਹਸਪਤਾਲ ਦੀ ਹੈ। ਬਾਉਂਡਰੀ ਵਾਲ ਨਾ ਹੋਏਗੀ ਤਾਂ ਬਾਹਰੋਂ ਹਰ ਬੰਦਾ ਜਿਹੜਾ ਵਾ ਉਹ ਬਾਸਾਨੀ ਜਿਹੜਾ ਉਹ ਸਕੂਲ ਦੇ ਅੰਦਰ ਦਾਖਲ ਹੋ ਜਾਂਦਾ। ਅਸੀਂ ਕਈਆਂ ਲੋਕਾਂ ਨੂੰ ਰੋਕਿਆ ਵੀ ਹੈਗਾ ਲੇਕਿਨ ਹਰ ਇੱਕ ਬੰਦੇ ਨਾਲ ਲੜਿਆ ਨਹੀਂ ਜਾ ਸਕਦਾ ਇੱਥੇ। ਤੇ ਜਾਨਵਰ ਆ ਸਭ ਤੋਂ ਵੱਡਾ ਮਸਲਾ ਜਾਨਵਰਾਂ ਦਾ ਕਿ ਓਪਨ ਜਗ੍ਹਾ ਦੇ ਵਿੱਚ ਜਾਨਵਰ ਜਿਹੜੇ ਆ ਉਹ ਸਕੂਲ ਦੇ ਅੰਦਰ ਦਾਖਲ ਹੋ ਜਾਂਦੇ ਆ ਜਿਹਨੂੰ ਬਾਰ-ਬਾਰ ਸਾਨੂੰ ਹਟਾਉਣਾ ਪੈਂਦਾ। ਕਈ ਦਫਾ ਮੈਂ ਆਪ ਜਿਹੜਾ ਵਾ ਉਹ ਜਾਨਵਰਾਂ ਵਿੱਚੋਂ ਤੇ ਬਾਉਂਡਰੀ ਨਾ ਹੋਣ ਦੀ ਵਜ੍ਹਾ ਨਾਲ ਲੋਕਾਂ ਦਾ ਤਮਾਦ ਸਕੂਲ ਦੇ ਉੱਤੇ ਕੋਈ ਨਹੀਂ। ਲੋਕ ਚਾਹੁੰਦੇ ਆ ਆਪਣੇ ਬੱਚਿਆਂ ਨੂੰ ਦਾਖਲ ਕਰਵਾਉਣਾ, ਸਿਕਿਉਰ ਨਹੀਂ ਹੈਗੇ ਨਾ ਬਾਉਂਡਰੀ ਨਾਲ ਵਾਲ ਨਾ ਹੁੰਦੀ ਵਜ੍ਹਾ ਨਾਲ ਬੱਚੇ ਉਹ ਅਨਸਿਕਿਉਰ ਫੀਲ ਕਰਦੇ ਆ ਔਰ ਇਸੇ ਵਜ੍ਹਾ ਨਾਲ ਐਡਮਿਸ਼ਨ ਦੀ ਜਿਹੜੀ ਰੇਸ਼ੋ ਉਹ ਇਸ ਸਕੂਲ ਵਿੱਚ ਘੱਟ ਆ। ਇਹ ਜਗ੍ਹਾ ਵੀ ਜਿਹੜੀ ਬਿਲਕੁਲ ਓਪਨ ਸੀਗੀ। ਇਹ 300 ਫੁੱਟ ਗੇਟ ਤੋਂ ਲੈ ਕੇ ਤੇ ਇਸ ਮਤਲਬ ਵਾਸ਼ਰੂਮ ਤੱਕ 300 ਫੁੱਟ ਜਗ੍ਹਾ ਬਣਦੀ ਹੈ। ਇਹਦੇ ਬਿਲਕੁਲ ਪੱਲੀ ਸਾਈਡ ਦੇ ਉੱਤੇ ਗੰਦੇ ਪਾਣੀ ਦਾ ਤਲਾਬ ਹੈ ਔਰ ਉਹ 'ਚ ਪਾਣੀ ਮੌਜੂਦ ਹੈ। अच्छा, ਹਾਂਜੀ वो सीवरेज वाटर है। ਸੀਵਰੇਜ ਵਾਟਰ ਗੰਦਾ ਪਾਣੀ ਹੈ ਔਰ ਪੂਰਾ ਖੁੱਲਾ ਤਲਾਬ ਹੈ। ਤੇ ਇਹ ਬਿਲਕੁਲ ਅਨਸਿਕਿਉਰ ਸੀਗਾ ਇਧਰੋਂ ਬੱਚਿਆਂ ਵਾਸਤੇ ਕਿਉਂਕਿ ਬੱਚੇ ਜਿਹੜਾ ਪਾਣੀ ਗੰਦਾ ਤਲਾਬ ਸੀਗਾ ਤੇ खतरनाक ਬਹੁਤ ਖਤਰਨਾਕ ਜਗ੍ਹਾ ਸੀ। ਤੇ ਇਸ ਵਾਸਤੇ ਪਿੰਡ ਵਾਲੇ ਰਿਕੁਐਸਟ ਕੀਤੀ ਤੋਂ ਐਕਤਾ ਵੈਲਫੇਅਰ ਸੁਸਾਇਟੀ ਵਾਲੇ ਸਾਡੇ ਨੌਜਵਾਨਾਂ ਨੇ ਫਿਰ ਸਾਡਾ ਸਾਥ ਦਿੱਤਾ ਸਕੂਲ ਦਾ ਔਰ ਉਹਨਾਂ ਨੇ ਫਿਰ ਸਾਨੂੰ ਗੇਟ ਤੋਂ ਲੱਗ ਕੇ
ਇਹ ਵਾਸ਼ਰੂਮਾਂ ਤੱਕ ਫਿਰ 300 ਫੁੱਟ ਦਾ ਟੋਟਾ ਜਿਹੜਾ ਇਹ ਕੱਚਾ ਬਣਵਾ ਕੇ ਦਿੱਤਾ ਤੇ ਇਹ ਸਾਰੀ ਉਹਨਾਂ ਦੀ ਕਾਬਿਸ਼ ਹੈ, ਉਹਨਾਂ ਦੀ ਮਿਹਰਬਾਨੀ ਹੈ ਕਿ ਉਹਨਾਂ ਨੇ ਸਕੂਲ ਦੇ ਨਾਲ ਇਹਨਾਂ ਤਾਵਨ ਕੀਤਾ। ਇਹਦੇ ਨਾਲ ਇਹ ਹੈ ਕਿ ਕਾਫੀ ਸਾਰੇ ਹੱਦ ਤੱਕ ਬੱਚੇ ਜਿਹੜੇ ਆ ਉਹ ਇਸ ਮਾਮਲੇ ਤੋਂ ਸਿਕਿਉਰ ਹੋ ਗਏ ਆ। एकता सोसाइटी गांव के काफ़ी बड़े और पुराने मसले बहुत अच्छी तरह सुलझा रही है। एजाज भट्ट 12-11 के नंबरदार हैं और एकता के सरपरस्ते आला भी। ਅਸੀਂ ਮਸਜਿਦ ਤੋਂ ਸ਼ੁਰੂ ਕੀਤਾ ਕੰਮ, ਅਸੀਂ ਦੋਸਤਾਂ ਨੇ ਮਿਲ ਕੇ, ਉਹ ਅਸੀਂ ਖੁਦ ਦੋਸਤਾਂ ਨੇ ਆਪ ਖੁਦ ਪੈਸੇ ਪਾ ਕੇ ਮਸਜਿਦ ਦਾ ਕੋਈ ਪੇਂਟ ਵਗੈਰਾ ਕਰਵਾਇਆ, ਉਹਨੂੰ ਅੰਦਰੋਂ ਸਾਰਾ ਕਰਵਾ ਕੇ ਪੇਂਟ ਸ਼ੇਂਟ ਉਹਨੂੰ ਮਸਜਿਦ ਨੂੰ ਅੱਛੇ ਤਰੀਕੇ ਨਾਲ ਸੈੱਟ ਕਰਕੇ ਉਸ ਤੋਂ ਬਾਅਦ ਅਸੀਂ ਮਸਜਿਦ ਤੋਂ ਫਿਰ ਅਸੀਂ ਦੂਸਰਾ ਪ੍ਰੋਜੈਕਟ ਜਿਹੜਾ ਨਾ ਸ਼ੁਰੂ ਕੀਤਾ ਆਪਣਾ ਜਨਾਜ਼ਗਾਹ ਦਾ। ਸਾਨੂੰ ਬਹੁਤ ਪ੍ਰੋਬਲਮ ਸੀਗਾ ਜੀ ਜਨਾਜ਼ਗਾਹ ਦਾ, ਇਸ ਤਰ੍ਹਾਂ ਕਿ ਇੱਥੇ ਬੜੀ ਕੱਚੀ ਜਗ੍ਹਾ ਸੀ, ਲੋਕ ਵਿੱਚੇ ਗੰਦ ਵਿੱਚ ਹਰ ਚੀਜ਼ ਲਾਈਨਾਂ ਵਿੱਚ ਦੀਆਂ ਨਹੀਂ, ਇਹ ਉਹ ਬੜਾ ਨਾ ਦਰਖਤ ਸੀ ਇੱਥੇ, ਨਾ ਪੌਦੇ ਸੀਗੇ, ਲੋਕਾਂ ਨੇ ਆਉਣਾ ਤੇ ਬੜਾ ਗੱਲਾਂ ਕਰਨੀਆਂ ਕਿ ਜਨਾਬ ਬਹੁਤ ਗੰਦੀ ਜਗ੍ਹਾ ਤੇ ਜਨਾਜ਼ਾ ਕਰਾਉਂਦੇ ਆ। एकता ने वावा कंस्ट्रक्शन है इधर ते जनाजगा दी, जी, जी। एकता ने किवें पैसे इकट्ठे कीते? चंदा ਅਸੀਂ कीता? ਪਹਿਲੇ ਨਹੀਂ ਚੰਦਰ ਪਹਿਲੇ ਅਸੀਂ ਤਾਂ ਆਪਣੇ ਤੌਰ ਤੇ ਪਹਿਲੇ ਸਾਰੇ ਚੱਕ ਦੇ ਵਿੱਚੋਂ ਅਸੀਂ ਲੋਕਾਂ ਨੂੰ ਡੋਰ ਟੂ ਡੋਰ ਗਏ, ਉਹਨਾਂ ਨੂੰ ਮਿਲਿਆ, ਲੋਕਾਂ ਨੂੰ ਮਿਲ ਕੇ ਉਹਨਾਂ ਦੱਸਿਆ ਕਿ ਅਸੀਂ ਇਸ ਤਰੀਕੇ ਨਾਲ ਜਨਾਜ਼ਗਾ ਬਣਾਉਣਾ ਚਾਹੁੰਦੇ ਹਾਂ ਤੇ ਤੁਸੀਂ ਵਿੱਚ ਉਹਦੇ ਹਿੱਸਾ ਮਿਲਾਓ ਆਪਣਾ ਸਾਰੇ। ਪਹਿਲੇ ਲੋਕਾਂ ਨੂੰ ਥੋੜ੍ਹਾ ਆਪਣਾ ਹਿੱਸਾ ਜਿੰਨਾ ਵੀ ਕੋਈ ਦੇ ਸਕਦਾ ਸੀ ਉਹਨਾਂ ਨੇ ਸਾਨੂੰ ਦਿੱਤਾ ਪੈਸੇ ਪੂਸੇ। ਉਸ ਤੋਂ ਬਾਅਦ ਅਸੀਂ ਫਿਰ ਇਹ ਦੂਸਰਾ ਲੜਕਿਆਂ ਨੇ ਜਿਹੜਾ ਨਾ ਜਿਹੜੇ ਠੀਕ ਘਰ ਸੀਗੇ ਮਤਲਬ ਪੈਸੇ ਵਾਲੇ ਸੀ ਉਹਨਾਂ ਨੂੰ ਵੀ ਕਿਹਾ, ਉਹਨਾਂ ਨੇ ਵੀ ਹਿੱਸਾ ਮਿਲਾਇਆ ਕਾਫੀ ਵਿੱਚ ਮਿਲਾ ਕੇ ਤੇ ਅਸੀਂ ਆਪਣੇ ਮਰਦਾਬ ਦੇ ਤਹਿਤ ਹੀ ਇਹ ਫਿਰ ਬਣਾਈ ਹੈ। ਸਾਰਾ ਬਜਟ ਹੀ ਮਤਲਬ ਪਿੰਡ ਤੋਂ ਇਕੱਠਾ ਕੀਤਾ? ਹਾਂਜੀ ਤਕਰੀਬਨ ਪਿੰਡ ਚੋਂ ਇਕੱਠਾ ਕੀਤਾ, ਬਾਹਰੋਂ ਅਸੀਂ ਕਿਸੇ ਕੋਲ ਨਹੀਂ ਗਏ ਮੰਗੇ ਪਿੰਡ ਚੱਕ ਜਿਹੜੇ ਕੋਈ ਇਲਾਕੇ ਦੇ ਐਮਐਨਏ ਐਮਪੀ? ਨਹੀਂ ਕਿਸੇ ਨੂੰ ਨਹੀਂ, ਮੈंने ਐਮਪੀ ਵਿਚਾਰੇ ਗਰੀਬ ਨੂੰ ਕੀ ਦੇਣਾ ਹਾਂ ਐਮਐਨਏ ਐਮਪੀ ਗਰੀਬ ਨੇ, ਗਰੀਬ ਵਿਚਾਰੇ ਉਹਨਾਂ ਨੂੰ ਕੋਈ ਚੰਗੇ ਜੇ ਤਗੜੇ ਜੇ ਇਲੈਕਟ ਕਰੋ ਐਮਐਨਏ ਐਮਪੀ। ਨਹੀਂ ਉਹ ਕਿਤੇ ਚੰਗੇ ਜੇ ਕਿਥੋਂ ਕਰੀਏ ਜੀ, ਉਹ ਚੰਗੇ ਸਾਰੇ ਚੰਗੇ ਹੀ ਹੋ ਜਾਂਦੇ ਆ, ਹੁਣ ਹੋਏ ਨਹੀਂ ਕਿ ਚੰਗੇ ਜਿਹੜੀ ਹੁਣ ਆ ਗਏ। ਹਾਂਜੀ आज यहाँ गांव की एक खातून का जनाजा है। इंतज़ाम वाकई इम्प्रेसिव है। अगली किस्त में मिलिए मोहम्मद अमीन से, जो जंगली तीतरों को ट्वीट करना सिखाते हैं। जी आपने ठीक सुना, उनका अपना ही ट्विटर हैंडल है। अच्छा लेकिन ए बोली दी गलत करन दे और ट्वीट करने के लिए जाहिर है ये स्मार्टफोन भी इस्तेमाल करते हैं। और फिर चलिए हमारे साथ पिपली अड्डा फैसलाबाद, जहां एक बहुत यूनिक ट्विटराटी जमा है। भांत भांत की ट्वीट्स में घमसान का रन है, कान पड़ी सुनाई नहीं देती।